आओ लड़ी नूं आपां अगे लैके चलदे हां जी, असीस बख्शदे हां। आरंभता तो पहला फतेह बुलाओ जी। वाहेगुरु जी का खालसा, वाहेगुरु जी की फतेह। वाहेगुरु जीओ उपजो रोग शरीर में, थोरन दिन माही। हुण कुछ उपजो रोग शरीर में, थोरन दिन माही। गुरमुखो थोड़ा जा समय बतीत होया, हुण 24 घंटे दिमाग विच चिंता भी रहिंदी है, अंदर हंकार भी है, ते गुरमुखो गुनाह भी बहुत वड्डा कर लिया। ते धन गुरु ग्रंथ साहिब पातशाह जी की बाणी का हुक्म है, जदों असीं 12वां पढ़ते हैं कत्तक महीना, गुरु अर्जन साहिब पातशाह कहिंदे कत्तक कर्म कमावणे, दोष न काहू जोग, परमेश्वर ते भुलिया व्यापन सभी रो। रब भुल जाए ना, ते सच है गुरमुखो सभी रोग, शरीरक रोग भी पैदा हो जाते हैं, ते आत्मक रोग नाल भी बंदा घिर जाता है। यही इन्हां दे नाल हो गया। घर विच बैठे रहिंदे ने, खबर इन्हां नूं भी पहुँच गई भी गुरु अर्जन साहिब ने अज भरे दरबार आ हुक्म कीता है, तुसी फिटे हो गुरु घर दे निंदक हो, ते जेड़ा तुहाडी फरमाइश लैके भी कोई जाएगा ना, ते पातशाह मूँह काला करनगे ते बिठा के करनगे। इस करके हुण तुहाडा मला बड़ा औखा हो गया। थोड़े समय विच गुरमुखो इन्हां नूं शरीक रोग लग गए हन। दुख दर्द ते ग्रस्त पे, सुख कितो नाही। एक तां इन्हां नूं दर्द दर्द हुंदा, दरिद्रता गरीबी ने आ घेरिया, गरीबी ने आ घेरिया, क्योंकि गुरमुखो गरीबी ते अपने आप दे विच ही बहुत वड्डा दुख रोग है। ते दूसरा इन्हां नूं शरीर नूं भी हुण बीमारियां लगन लग पईआं। जां कहां जाचन जात जब, इन दिस ना देखें। हुण जदों घर तों बाहर निकलदे ने ना, घर तों बाहर निकलदे ने, ते गुरमुखो कदे ओह भी समां सी जदों गलियां विच दी तुरदे ते संगतां दरवाजे खोल खोल के झुक झुक के नमस्कारां करदियां सी भी गुरु घर के रबाबी आ रहे है। इदां हुण बंदे ओही है, हुण जदों ये गली च निकलदे है ना, ते रौला पै जांदा गुरु दे फटकारे आ रहे है, ते संगतां कदे खिड़की दे विच ना अंदर बैठिया नूं देख लैण, कदे इन्हां दा भुल भुलेखे भी दर्शन ना कर लईए। गुरु पातशाह दा हुक्म है दर्शन नहीं करने इन्हां दे। हुण गलियां दे दरवाजे गुरमुखो बंद हो जांदे ने, ते सारे पासे सुनसान हो जांदी है। क्रोध होए गारी कढ़ै, दैबो किस लेखै। कई ते गुरमुखो ऐसे ने गुस्से दे विच आ के बुरे शब्द भी बोल जांदे है। देखो किदां गुरु के निंदक आउंदे हन। करें अनादर सुआन सम, करते निकसावें। हुण इन्हां दी हालत हुण दिनों दिन दिनों दिन सुआन कहिंदे ने कुत्ते गुरमुखो, लट्टर जिहड़े कुत्ते ने ना उन्हां वर्गी हो गई है। एक तां कुत्ता हुंदा ना जिहदे गल विच पटा पाया होवे, कबीर कूकर राम को मुतिया मेरो नाओ गले हमारे, जेवरी जेवरी क्यों हुंदा, पट्टा पाया हुंदा जिहड़ा गल च। जिस कुत्ते दे गल विच पटा पाया होवे ना, इस ये निशानी हुंदी है भी ये किसी मालक दा है, ये किसी घर दा रखिया होया है, ये पटे दी निशानी ही हुंदी है। ते दूजे पासे गुरमुखो जिहड़े गलियां च आम कुत्ते फिरदे हुंदे आ, उह लट्टर कुत्ते जिहनूं आपां कहिंदे आ, ਉਹ ਦਰ ਦਰ ਦੇ ਉੱਤੇ ਭੜਕਦੇ ਫਿਰਦੇ ਆ, ਕੋਈ ਪੁੱਛਦਾ ਥੋੜ੍ਹਾ ਉਹਨਾਂ ਨੂੰ, ਜਿਹਦੇ ਘਰ ਮੂੰਹ ਡੰਡਾ ਮਾਰਦੇ ਅਗਲਾ ਬਾਹਰ ਕੱਢ ਦਿੰਦਾ। ਇਸੇ ਤਰ੍ਹਾਂ ਦੇ ਨਾਲ ਹੁਣ ਇਹਨਾਂ ਦੀ ਹਾਲਤ ਉਹਨਾਂ ਕੁੱਤਿਆਂ ਵਰਗੀ ਹੋ ਗਈ ਹੈ ਜਿਹੜੇ ਕਿਸੇ ਇੱਕ ਦਰ ਦੇ ਨਹੀਂ ਹੁੰਦੇ। ਵਹਿਰ ਜਾਏ ਤਾਂ ਪੀਤ ਥਾ,
ना आदर पावै। हुण जिथे भी जाते ने चारे पासे फटकारा मिलदियां ने, कोई माण सन्मान नहीं करदा है। परमेश्वर अर सतगुरु इनते हंकारे। हुण सारे लोग की कहंदे ने ये परमेश्वर नू भुल गए ने, ते गुरु नानक दे घर दे ये अनादरी हो गए ने, इन्हां दे अंदर बहुत हंकार होया है। दोहो लोकन दुख पाए सो को नहीं उबारै। ते गुरमुख हुण ना जिहड़ियां आम संगतां ने वो इदां ही कहिंदियां ने, इन्हां ने तां लोक ते परलोक दोनों ही गवा लिया है। लोक ते परलोक इन्हां ने अपना खराब कर लिया है। इन्हां दी जिंदगी हुण अकिरत कणा वाली बन गई है। पछुताए दुख पाए कै गुरु महिमा जानी। हुण इन्हां ने बड़ा हुण पछतावा। हुण गुरमुखो जिवें जिवें समा बतीत हुंदा जा रहा है ना, कई महीनों का समा बतीत हो गया जी, हुण कई महीनों का समा बतीत हो गया, तो गुरु अर्जन साहब के दर से तो रौनक उदा ही ने। अगे तो कीर्तन करन वाले एक दो सी, हुण तो किन्नियां ही संगतां नवीआं तैयार हो गईआं कीर्तन करन वालीआं। हुण तो रोजाना ही नवें तो नवा सिख शब्द पढ़ता है। गुरु अर्जन साहब के दर ते गुरमुखो रौनकां वध गईआं ने, पर चेता रखो इन्हां दी हालत किदां दी हो गई है। एक बचन कहा बाबा कबीर साहब ने बाणी अंदर, बाबा कबीर साहब कहिंदे ने, कबीर गर्भ ना कीजिए रंक ना हसीए कोए, अजो सुनाओ समुंदर में क्या जानो क्या हो। कहन लगे बंदे आ, जे दूजियां ते जे दूजे पापां विच पए होए ने ना, ते उहनां नूं देख के हसी ना। जे कोई रब नूं भुलिया बैठा है ना, ते उहनां नूं वेख के मजाक ना डाई किसे दा। पुछिया क्यों, कहन लगे तेरी भी जिंदगी दी बेड़ी अजे समुंदर दे विच है, पार नहीं हुई, कदों भी डुब सकती है। जिन्हां दीआं खुद दीआं बेड़ियां अजे समुंदर दे विच होण ना, वह दूजियां दी डुबदियां नूं वेख के हसदे नहीं हुंदे, ते तेरी भी जिंदगी दी बेड़ी पार नहीं अजे होई, इहदा कोई पता नहीं। कई बार बेड़ी किनारे दे नज़दीक आया भी डुब जाती हुंदी है। इदां ही हुंदा गुरु, ये तो गुरु नानक दी ताई बाबा जी ने बचन कबीर साहब कहिंदे, सूधे सूधे रेग चलो तुम नतर को तक्का दिवैया रे। कहन लगे बंदिया सीधा सीधा सावधान होके चल, जिंदगी च बड़ी तिलकणबाजी आ, पता नहीं कदों को तक्का वड जे ते तू तिलक जाए। कदों वकारां दा, कदों किसी बेईमानी का, कदों वासना दा तक्का तैनू वज जाए ते तू तिलक जाए। इस करके सावधानता नाल चलिया कर। आ गुरमुखो धक्का ही वज्जिया ना, धक्का ही आ। किन्ना माण सन्मान सी जी, किन्नी वड़ियाई सी, ते हुण घर दे विच बैठे पछताए दुख पाए कै गुर महिमा जानी। हुण घर विच बैठे पछताउण लगे है, कहन लगे बहुत वड्डी गलती हो गई, असी गुरु दी महिमा नू नहीं जाणिया है। सिख्या न पै बिनती पनत किन्हो ना मानी। गुरमुखो इन्हां दे जो घर वाली सी, इन्हां दी बच्ची सी, इन्हां दी भैण सी, हुण अपने परिवार नूं कहिंदे ने, सानूं तां कोई मत्थे लाउण नूं तैयार नहीं, तुसीं किसे सिखां दे कोल जाओ, गुरु पातशाह दे कोलों सानूं माफ़ी कोई सिख दवा देवे। इन्हां दा गुरमुखो परिवार है घर दे विच, वो परिवार आसे पासे सिखां नूं बेनती करदे ने कोई माफ़ी दवा दे, पर कोई भी सिख इस गल नूं प्रवान नहीं करता है। कारो मुख करवाए जो सो करे बखाने। सारे इको गल कहिंदे ने कि भाई मूँह काला कौन करवावे, कौन करवावेगा मूँह काला। इस करके कोई भी इन्हां दे नाल चलण नूं तैयार नहीं है। तुम सरापे श्री सतगुरु हंकार जठाने। इस करके जिस दे भी दर उत्ते जाके इन्हां दे परिवार ने भी मिन्नतां कीतियां गुरमुखो, उन्हां नूं भी सिख संगतां ने कह दिता, तुसी तां गुरु घर दे फटकारे होए हो, तुसी हंकार धारण कीता,
ਤੇ ਤੁਹਾਡੀ ਇਹ ਹਾਲਤ ਇਸ ਕਰਕੇ ਹੋ ਰਹੀ ਹੈ। ਬੈਠ ਬਸੂਰਤ ਘਰ ਵਿਖੈ ਹਮਨੇ ਕਿਆ ਕੀਨਾ। ਹੁਣ ਘਰ ਵਿੱਚ ਬੈਠੇ ਗੁਰਮੁਖ ਝੁਰਨ ਲੱਗ ਪਏ, ਪਛਤਾਉਣ ਲੱਗ ਪਏ, ਹੇ ਸਤਿਗੁਰੂ ਅਸੀਂ ਇੰਨਾ ਵੱਡਾ ਗੁਨਾਹ ਕਿਵੇਂ ਕਰ ਬੈਠੇ। ਆਏ ਆਪ ਸ੍ਰੀ ਸਤਿਗੁਰੂ ਨਾਇਆਦਰ ਦੀਨਾ। ਆਪਣੇ ਘਰ ਪਰਿਵਾਰ ਵਿੱਚ ਬੈਠੇ ਗੁਰਮੁਖੋ ਹੁਣ ਪੱਲੇ ਕੇਵਲ ਅਤੇ ਕੇਵਲ ਪਛਤਾਵਾ ਹੈ। ਇੰਨੇ ਵੱਡੇ ਅਸੀਂ ਪਾਪੀ, ਇੰਨੇ ਵੱਡੇ ਪਾਪੀ, ਗੁਰੂ ਪਾਤਸ਼ਾਹ ਆਪ ਚੱਲ ਕੇ ਸਾਡੇ ਘਰ ਆਏ। ਜਿਸ ਗੁਰੂ ਗਲੀਆਂ ਵਿੱਚ ਲੰਘਦੇ ਹੋਣ ਤਾਂ ਸੰਗਤਾਂ ਗਲੀਚੇ ਵਿਛਾ ਦਿੰਦੀਆਂ ਨੇ, ਜਿਸ ਗੁਰੂ ਦੇ ਦਰਸ਼ਨ ਕਰਨ ਲਈ ਲੋਕ ਲੈਣਾ ਵਿੱਚ ਖੜ ਖੜ ਕੇ ਇੰਤਜ਼ਾਰ ਕਰਦੇ ਨੇ, ਉਹ ਗੁਰੂ ਅਰਜਨ ਸਾਹਿਬ ਸਾਡੇ ਘਰ ਚੱਲ ਕੇ ਆਏ ਅਤੇ ਅਸੀਂ ਅਨਾਦਰ ਕਰ ਦਿੱਤਾ। ਕਹੇ ਕਠੋਰ ਨਿੰਦਾ ਕਰੀ ਕਿਆ ਥੇ ਹਮ ਕੀੜੇ। ਅਸੀਂ ਤਾਂ ਬਿਲਕੁਲ ਕੀੜੇ ਨਿਕਲੇ, ਅਸੀਂ ਤਾਂ ਨਿਕੰਮੇ ਨਿਕਲੇ। ਉਸ ਜਿਸ ਜ਼ਬਾਨ ਤੋਂ ਗੁਰੂ ਦੀ ਵਡਿਆਈ ਕਰਦੇ ਸੀ, ਜਿਸ ਰਸਨਾ ਤੋਂ ਗੁਰੂ ਦੀ ਮਹਿਮਾ ਕਰਦੇ ਸੀ, ਉਸੇ ਜ਼ਬਾਨ ਦੇ ਨਾਲ ਅਸੀਂ ਗੁਰੂ ਦੀ ਨਿੰਦਿਆ ਕਰ ਬੈਠੇ। ਝੂਠੇ ਤਾਰ ਗੁਮਾਨ ਕੋ ਨਾ ਲਖਿਓ ਗਹੀਰੇ। ਜਿਸ ਅਸੀਂ ਆਪਣੀ ਰਾਗ ਵਿੱਦਿਆ 'ਤੇ ਮਾਣ ਕਰਦੇ ਸੀ, ਜਿਸ ਸਾਨੂੰ ਆਪਣੀ ਰਾਗ ਵਿੱਦਿਆ 'ਤੇ ਹੰਕਾਰ ਆ ਗਿਆ ਸੀ, ਹੁਣ ਕੌਣ ਆ ਸਾਡੀ ਰਾਗ ਵਿੱਦਿਆ ਨੂੰ ਸੁਣਨ ਵਾਲਾ? ਸੱਚ ਹੈ ਗੁਰਮੁਖੋ, ਕੌਣ ਸੁਣੇਗਾ ਜੀ? ਸ਼ੇਰੇ ਪੰਜਾਬ ਨਾ ਰਣਜੀਤ ਸਿੰਘ, ਨੁਕਤਾ ਸਮਝ ਲਓ ਵਿਚਕਾਰ, ਸ਼ੇਰੇ ਪੰਜਾਬ ਰਣਜੀਤ ਸਿੰਘ ਨੇ ਵੇਸਵਾ ਦਾ ਨਾਚ ਦੇਖਿਆ। ਕਈ ਤਾਂ ਇਤਿਹਾਸਕਾਰ ਕਹਿੰਦੇ ਨੇ ਵੀ ਨਾਚੀ ਮੋਹਰਾਂ ਦੇ ਨਾਲ ਵਿਆਹੀ ਕਰਵਾ ਲਿਆ ਸੀ ਸ਼ੇਰੇ ਪੰਜਾਬ ਨੇ, ਅਤੇ ਅਕਾਲੀ ਫੂਲਾ ਸਿੰਘ ਨੂੰ ਲੱਗ ਗਿਆ ਪਤਾ ਜਹੇਦਾਰ ਸਨ ਅਕਾਲ ਤਖ਼ਤ ਸਾਹਿਬ ਦੇ, ਅਤੇ ਅਕਾਲੀ ਫੂਲਾ ਸਿੰਘ ਨੇ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਜਾਰੀ ਕਰ ਦਿੱਤਾ ਵੀ ਇਹ ਰਣਜੀਤ ਸਿੰਘ ਆ ਨਾ ਜਿਹੜਾ, ਇਹ ਗੁਰੂ ਘਰ ਦਾ ਤਨਖਾਹੀ ਆ ਭਾਈ, ਇਹਨੂੰ ਕੋਈ ਮੂੰਹ ਨਾ ਲਾਵੇ ਅਤੇ ਫਤਿਹ ਨਾ ਬੁਲਾਵੇ। ਵੇਖੋ ਬਾ ਰਾਜਾ ਹੈ ਉਹ ਸਮੇਂ ਦਾ, ਔਰ ਵਿਸ਼ਵ ਦੀ ਸਭ ਤੋਂ ਵੱਡੀ ਦੂਜੀ ਤਾਕਤ ਹੈ। ਉਦੋਂ ਦੋ ਹੀ ਤਾਕਤਾਂ ਸਨ ਸੰਸਾਰ ਦੇ ਵਿੱਚ, ਇੱਕ ਪਾਸੇ ਬ੍ਰਿਟਿਸ਼ ਸੀ, ਕਿਉਂਕਿ ਨੈਪੋਲੀਅਨ ਸੀ ਜਿਹੜਾ ਉਹ ਉਸ ਸਮੇਂ ਹਾਰ ਚੁੱਕਿਆ, ਖਤਮ ਹੋ ਚੁੱਕਿਆ। ਯੂਰਪ ਜੇ ਸੀ ਜਿਹੜਾ ਉਹ ਸਾਰਾ ਹਿਸਟਰੀ ਪੜ੍ਹ ਗਏ ਆਪਾਂ, ਅਤੇ ਉਸ ਸਮੇਂ ਯੂਰਪ ਆ ਜਿਹੜਾ ਉਹ ਸਾਰਾ ਆਪਸ ਵਿੱਚ ਉਲਝਿਆ ਹੋਇਆ, ਅਤੇ ਇੰਗਲੈਂਡ ਦਾ ਜਿਹੜਾ ਰਾਜ ਹੈ ਉਹ ਉਸੇ ਸੰਸਾਰ 'ਤੇ ਚੱਲਦਾ ਪਿਆ ਚਾਰੇ ਪਾਸੇ, ਅਤੇ ਦੂਜੇ ਨੰਬਰ ਦੀ ਤਾਕਤ ਸੀ ਸ਼ੇਰੇ ਪੰਜਾਬ ਰਣਜੀਤ ਸਿੰਘ ਪੂਰੇ ਸੰਸਾਰ ਵਿੱਚੋਂ। ਅਤੇ ਜਦੋਂ ਉੱਠਿਆ ਨਾ ਸਵੇਰੇ ਰਣਜੀਤ ਸਿੰਘ, ਅਤੇ ਆਪਣੇ ਆਪਣੇ ਦਰਬਾਰ ਇੰਜ ਮਹਿਲ ਤੋਂ ਬਾਹਰ ਨਿਕਲਿਆ, ਅਤੇ ਪਹਿਰੇਦਾਰ ਨੇ ਸਲਾਮ ਹੀ ਨਾ ਕੀਤੀ, ਫਤਿਹ ਨਾ ਬੁਲਾਈ। ਮੰਨ ਕੇ ਭੁੱਲ ਗਿਆ ਹੁਣ, ਥੋੜ੍ਹਾ ਜਿਹਾ ਹੋਰ ਅੱਗੇ ਗਿਆ, ਇੱਕ ਪਹਿਰੇਦਾਰ, ਦੋ ਪਹਿਰੇਦਾਰ, ਤਿੰਨ ਪਹਿਰੇਦਾਰ, ਕਿਸੇ ਵੀ ਪਹਿਰੇਦਾਰ ਨੇ ਫਤਿਹ ਨਹੀਂ ਬੁਲਾਈ। ਥੋੜ੍ਹਾ ਜਿਹਾ ਹੋਰ ਅੱਗੇ ਗਿਆ, ਆਪਣੇ ਘਰ ਆਇਆ, ਤਿਆਰ ਹੋਇਆ, ਦਰਬਾਰ ਵਿੱਚ ਪਹੁੰਚਿਆ, ਦਰਬਾਰ ਤਖ਼ਤ ਦੇ ਉੱਤੇ ਕੁਰਸੀ ਦੇ ਉੱਤੇ, ਕੁਰਸੀ 'ਤੇ ਬੈਠਦੇ ਸਨ ਸ਼੍ਰੀ ਪੰਜਾਬ ਰਣਜੀਤ ਸਿੰਘ, ਤਖ਼ਤ ਨਹੀਂ ਸੀ ਉਹਨਾਂ ਨੇ ਬਣਾਇਆ ਹੋਇਆ, ਕੁਰਸੀ 'ਤੇ ਬੈਠੇ, ਅਤੇ ਕਿਸੇ ਵੀ ਮੰਤਰੀ ਨੇ, ਕਿਸੇ ਵੀ ਪਹਿਰੇਦਾਰ ਨੇ ਸਲਾਮ ਹੀ ਨਹੀਂ ਕੀਤੀ, ਕੋਈ ਫਤਿਹ ਨਹੀਂ ਬੁਲਾਈ, ਚੁੱਕਿਆ ਨਹੀਂ ਕੋਈ ਅੱਗੇ। ਬੜਾ ਹੈਰਾਨ ਹੋਇਆ ਵੀ ਅੱਜ ਹੋ ਕੀ ਗਿਆ। ਪ੍ਰਧਾਨ ਮੰਤਰੀ ਸੀ ਫਕੀਰ ਅਜ਼ੀਜ਼ ਉਲ ਦੀਨ, ਉਹਦੇ ਪ੍ਰਧਾਨ ਮੰਤਰੀ ਦਾ ਨਾਮ ਸੀ। ਉਹਨੂੰ ਪੁੱਛਦੇ ਨੇ, ਕਹਿਣ ਲੱਗੇ ਫਕੀਰ ਜੀ, ਅੱਜ ਕੋਈ ਵੀ ਮੈਨੂੰ ਬੁਲਾ ਹੀ ਨਹੀਂ ਰਿਹਾ, ਅੱਜ ਕੋਈ ਮੈਨੂੰ ਫਤਿਹ ਵੀ ਨਹੀਂ ਬੁਲਾਉਂਦਾ, ਅਤੇ ਕੋਈ ਝੁੱਕ ਇਸਲਾਮ ਵੀ ਨਹੀਂ ਕਰਦਾ, ਗੱਲ ਕੀ ਹੈ? ਅੱਜ ਮੈਂ ਹੈਰਾਨ ਬੜਾ ਹੈ। ਫਕੀਰ ਅਜ਼ੀਜ਼ ਉਲ ਦੀਨ ਕਹਿਣ ਲੱਗੇ, ਰਣਜੀਤ ਸਿੰਘ ਤੂੰ ਇਹ ਭੁੱਲ ਗਿਆ ਵੀ ਤੂੰ ਹੈ ਕੀ ਹੈ, ਇਹ ਸਿੱਖ ਤੈਨੂੰ ਚੇਤੇ ਕਰਵਾ ਰਹੇ ਹੈ, ਤੂੰ ਹੈ ਕੀ ਹੈ, ਆਹ ਜਿਹੜੇ ਸਿੱਖ ਨੇ ਤੈਨੂੰ ਚੇਤੇ ਕਰਵਾ ਰਹੇ ਨੇ। ਪੁੱਛਿਆ, ਕੀ ਫਕੀਰ ਜੀ ਮੈਂ ਕੀ ਭੁੱਲ ਗਿਆ? ਕਹਿਣ ਲੱਗੇ, ਰਣਜੀਤ ਸਿੰਘ ਤੂੰ ਇਹ ਭੁੱਲਿਆ ਨਾ ਕਰ ਵੀ ਤੂੰ ਦੁਨੀਆਂ ਦੇ ਲੋਕ ਭਾਵੇਂ ਤੈਨੂੰ ਮਹਾਰਾਜਾ ਕਹਿੰਦੇ ਆ, ਪਰ ਇਹ ਮਹਾਰਾਜਿਆਂ ਵਾਲੀ ਦਾਤ ਤੈਨੂੰ ਗੁਰੂ ਪੰਥ ਸਿੱਖ ਕੌਮ ਨੇ, ਗੁਰੂ ਨਾਨਕ ਸਾਹਿਬ ਨੇ ਬਖਸ਼ੀ ਹੈ, ਤੂੰ ਸੇਵਾਦਾਰ ਹੈ, ਹੈ ਤੂੰ ਸੇਵਾਦਾਰ, ਆਜ਼ਾਦ ਰੱਖ। ਅਤੇ ਫੂਲਾ ਸਿੰਘ ਨੇ ਹੁਕਮਨਾਮਾ ਜਾਰੀ ਕੀਤਾ ਹੈ, ਅਤੇ ਹੁਣ ਤੈਨੂੰ ਫਤਿਹ ਬੁਲਾਉਣ ਵਾਲਾ ਕੋਈ ਨਹੀਂ, ਦੱਸ ਦਿੱਤਾ ਤੈਨੂੰ
ਜਿਹੜੀਆਂ ਫੌਜਾਂ 'ਤੇ ਤੂੰ ਮਾਣ ਕਰਦਾ ਨਾ ਵੀ ਇਹ ਮੇਰੀਆਂ ਫੌਜਾਂ ਨੇ, ਇਹ ਤੇਰੀਆਂ ਫੌਜਾਂ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦਾ ਪੰਥ ਖਾਲਸਾ ਹੈ, ਇਹ ਤੇਰੇ ਨਾਲ ਖੜਦਾ, ਇਹ ਤੇਰੇ ਨਹੀਂ ਹੈ, ਇਹ ਤੇਰਾ ਰਾਜ ਨਹੀਂ ਹੈ, ਇਹ ਰਾਜ ਸਰਕਾਰ ਏ ਖਾਲਸਾ ਹੈ। ਔਰ ਸੱਚ ਹੈ ਗੁਰਮੁਖੋ, ਰਣਜੀਤ ਸਿੰਘ ਦੇ ਰਾਜ ਨੂੰ ਰਣਜੀਤ ਸਿੰਘ ਦਾ ਰਾਜ ਨਹੀਂ ਕਿਹਾ ਜਾਂਦਾ, ਰਾਜ ਸਰਕਾਰ ਏ ਖਾਲਸਾ ਕਿਹਾ ਜਾਂਦਾ। ਦੁਨੀਆ ਦੇ ਉੱਤੇ ਰਾਜਿਆਂ ਨੇ, ਬਾਦਸ਼ਾਹਾਂ ਨੇ ਬੜਾ ਰਾਜ ਕੀਤਾ, ਪਰ ਜੇ ਕਿਸੇ ਕੌਮ ਨੇ ਰਾਜ ਕੀਤਾ ਤਾਂ ਉਹ ਖਾਲਸਾ ਕੌਮ ਦਾ ਨਾਮ ਆਉਂਦਾ। ਅਕਬਰ ਦੇ ਰਾਜ ਨੂੰ ਚੇਤਾ ਕਰੋ, ਜੇ ਰਾਜ ਇਹ ਇਸਲਾਮ ਨਹੀਂ ਕਿਹਾ ਜਾਂਦਾ, ਅਕਬਰ ਦਾ ਰਾਜ ਕਿਹਾ ਜਾਂਦਾ, ਬਾਦਸ਼ਾਹਾਂ ਦਾ ਰਾਜ ਬੋਲ ਕਿਹਾ ਜਾਂਦਾ ਵੀ ਇਹ ਫਲਾਣੇ ਬਾਦਸ਼ਾਹ ਦਾ ਰਾਜ ਹੈ ਜੀ। ਪਰ ਦੂਜੇ ਪਾਸੇ ਰਣਜੀਤ ਸਿੰਘ ਦੇ ਰਾਜ ਨੂੰ ਕੋਈ ਨਹੀਂ ਕਹਿੰਦਾ ਵੀ ਇਹ ਰਣਜੀਤ ਸਿੰਘ ਦਾ ਰਾਜ ਹੈ, ਕਹਿੰਦੇ ਰਾਜ ਸਰਕਾਰੇ ਖਾਲਸਾ, ਖਾਲਸੇ ਦਾ ਰਾਜ ਹੈ। ਔਰ ਜਦ ਤੱਕ ਰਣਜੀਤ ਸਿੰਘ ਲਾਹੌਰੋਂ ਚੱਲਿਆ, ਘੋੜੇ 'ਤੇ ਸਵਾਰ ਹੋਇਆ, ਇਕੱਲਾ ਅੰਮ੍ਰਿਤਸਰ ਸਾਹਿਬ ਪਹੁੰਚਿਆ, ਗੁਰਮੁਖੋ ਫੂਲਾ ਸਿੰਘ ਨੇ ਕਿਹਾ ਆ ਬੰਨੋ ਇਹਨੂੰ ਬੇਰੀ ਦੇ ਨਾਲ, ਬੇਰੀ ਨਾਲ ਬੰਨਿਆ ਅਤੇ ਕਹਿੰਦਾ ਘੋੜੇ ਮਾਰੋ ਇਹਦੇ। ਅਤੇ ਇੰਨਾ ਨਿਮਰਤਾ ਵੀ ਇੰਨੀ ਸੀ, ਵੇਖੋ ਰਾਜਾ ਵੀ ਫਿਰ ਇੱਦਾਂ ਦਾ ਬਣਾਇਆ ਨਾ ਸਿੱਖਾਂ ਨੇ, ਵੀ ਨਿਮਰਤਾ ਵੀ ਕਿੰਨੀ ਹੈ, ਆਪਣੇ ਕੁੜਤੇ ਦਾ ਪਿੱਛੋਂ ਚੱਕ ਕੇ ਨਾ ਪੱਲਾ ਅਤੇ ਪਿੱਠ ਨੰਗੀ ਕਰ ਲਈ ਵੀ ਸਜ਼ਾ ਲਈ ਮੈਂ ਤਿਆਰ ਹਾਂ। ਔਰ ਸਿੱਖ ਅਕਾਲੀ ਫੂਲਾ ਸਿੰਘ ਕਹਿੰਦੇ ਬਸ ਹੁਣ ਮਾਰੋ ਜਿਨਾ ਇਹਦੇ, ਇਹਨੇ ਮਾਫ਼ੀ ਮੰਗ ਲਈ ਹੈ, ਤਨਖਾਹ ਲਾਈ ਅਤੇ ਗੁਰਮੁਖੋ ਸਜ਼ਾ ਭੁਗਤੀ, ਅਤੇ ਫਿਰ ਜਾ ਕੇ ਸਿੱਖ ਉਹਨੂੰ ਫਤਿਹ ਬੁਲਾਉਣ ਲੱਗੇ। ਇੱਦਾਂ ਹੋਇਆ ਰਣਜੀਤ ਸਿੰਘ ਦੇ ਨਾਲ। ਕਹਿਣ ਦਾ ਭਾਵ ਕਿ ਭਾਵੇਂ ਤਖ਼ਤ ਉੱਤੇ ਬੈਠਾ ਹੀ ਬੰਦਾ ਹੈ, ਇਹ ਸਿੱਖ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਵੀ ਇਹ ਸਾਰੀਆਂ ਰਹਿਮਤਾਂ ਮੈਨੂੰ ਗੁਰੂ ਕਰਕੇ ਆ, ਮੇਰਾ ਆਪਣਾ ਕੁਛ ਵੀ ਨਹੀਂ ਹੈ। ਉਦਾਹਰਣਾਂ ਨੇ ਸਾਨੂੰ, ਭਾਵੇਂ ਕੋਈ ਤਖ਼ਤ ਉੱਤੇ ਬੈਠਾ ਬਾਦਸ਼ਾਹ ਹੀ ਹੈ, ਬੰਦਾ ਸਿੰਘ ਬਹਾਦਰ ਨੇ ਰਾਜ ਕਾਇਮ ਕੀਤਾ ਅਤੇ ਗੁਰਮੁਖੋ ਸਿੱਕਾਂ 'ਤੇ ਮੋਹਰ ਜਾਰੀ ਕੀਤੀ ਅਤੇ ਕੀ ਲਿਖਿਆ ਸੀ, ਦੇਗੋ ਤੇਗੋ ਫਤਿਹ ਬੇਦਰੰਗ ਨੁਸਤਰੰਗ ਬੇਦਰੰਗ ਯਕ ਆਫਤ ਨਾਨਕ ਗੁਰੂ ਗੋਬਿੰਦ ਸਿੰਘ। ਇਹੀ ਛੁਪਾਇਆ ਨਾ, ਇਸ ਰਾਜ ਇਹ ਭਾਗ ਇਹ ਤਾਕਤ ਗੁਰੂ ਨਾਨਕ ਸਾਹਿਬ ਦੀ ਕਿਰਪਾ ਅਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫਤਿਹਯਾਬੀ ਨਾਲ ਪ੍ਰਾਪਤ ਹੋਈ ਹੈ। ਇੱਦਾਂ ਲਿਖਵਾਇਆ ਆਪਣੇ ਸਿੱਕੇ ਦੇ ਉੱਪਰ। ਇਹ ਇਹ ਦੱਸਿਆ ਸੀ ਸਿੱਖ ਨੂੰ ਵੀ ਸਿੱਖਾਂ ਭਾਵੇਂ ਤੂੰ ਤਖ਼ਤਾਂ ਅਤੇ ਤਾਜਾਂ ਦਾ ਵੀ ਮਾਲਕ ਬਣ ਜੀ, ਭਾਵੇਂ ਕਿੰਨੀ ਵੀ ਤੈਨੂੰ ਵਡਿਆਈ ਕਿੰਨੀ ਸ਼ੋਭਾ ਮਿਲੇ, ਪਰ ਇਹ ਕਦੇ ਨਾ ਭੁੱਲੀ ਇਹ ਸਾਰੀਆਂ ਦਾਤਾਂ ਤੈਨੂੰ ਗੁਰੂ ਨਾਨਕ ਦੇ ਚਰਨਾਂ ਵਿੱਚੋਂ ਮਿਲੀਆਂ ਨੇ। ਅਤੇ ਨਹੀਂ ਤਾਂ ਚੇਤਾ ਕਰੀ ਨਦਰ ਉਪੱਠੀ, ਪੜ੍ਹਦੇ ਹੋ ਰੋਜ਼ਾਨਾ ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾ ਕਰਾਏ ਦਾ, ਜੇ ਉਹ ਗੁਰੂ ਪਰਮਾਤਮਾ ਆਪਣੀ ਨਦਰ ਨੂੰ ਫੇਰ ਲਏ ਨਾ ਅਤੇ ਸੁਲਤਾਨਾ ਨੂੰ ਵੀ ਘਾ ਚੁਗਣ ਲਾ ਦਿੰਦਾ ਹੈ। ਅਤੇ ਹੋ ਸਕਦਾ ਤੂੰ ਇਹ ਮੰਨੇ, ਅਗਲਾ ਵਚਨ ਸਮਝੋ ਜੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਹੋ ਸਕਦਾ ਤੂੰ ਇਹ ਕਵੇਂ ਵੀ ਮੈਂ ਤਾਂ ਜੀ ਮੰਗ ਕੇ ਖਾ ਲਾਂਗਾ, ਕੋਈ ਮੇਰਾ ਕੀ ਕਰ ਲਏਗਾ, ਮੰਗ ਕੇ ਖਾ ਲਾਂਗਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਜੇ ਰੱਬ ਦੀ ਕਿਰਪਾ ਨਾ ਹੋਵੇ ਤਾਂ ਕਟੋਰੇ ਵਿੱਚ ਭੀਖ ਵੀ ਨਹੀਂ ਪੈਂਦੀ, ਜੇ ਤੇਰੇ ਕੋਲ ਭੀਖ ਪੈਂਦੀ ਹੈ ਨਾ ਉਹਦੀ ਕਿਰਪਾ ਤੋਂ ਬਿਨਾਂ ਨਹੀਂ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾ ਕਰਾਏ ਦਾ, ਦਰ ਮੰਗਣ ਭਿੱਖ ਨਾ ਪਾਏ ਦਾ, ਦਰ ਦਰ ਦੇ ਉੱਤੇ ਮੰਗਣ ਵਾਲਿਆਂ ਉਹਦੀ ਕਿਰਪਾ ਨਾ ਹੋਵੇ ਤਾਂ ਕਟੋਰੇ 'ਚ ਭੀਖ ਵੀ ਨਹੀਂ ਪੈਂਦੀ। ਇਸ ਕਰਕੇ ਜੋ ਕੁਛ ਵੀ ਹੈ ਇਹਨੂੰ ਗੁਰਮੁਖੋ ਪਰਮਾਤਮਾ ਦੀ ਰਹਿਮਤ ਸਮਝ ਲੈਣਾ ਚਾਹੀਦਾ ਹੈ। ਇਸੇ ਤਰ੍ਹਾਂ ਦੇ ਨਾਲ ਹੁਣ ਇੱਦਾਂ ਪਛਤਾ ਰਹੇ ਨੇ, ਪਛਤਾਉਂਦਿਆਂ ਮਨ ਵਿੱਚ ਪਛਤਾਵਾ ਆਉਣਾ ਸ਼ੁਰੂ ਹੋ ਗਿਆ ਵੀ ਪਾਤਸ਼ਾਹ ਐਡੀ ਵੱਡੀ ਗਲਤੀ ਕਰ ਬੈਠੇ, ਅਸੀਂ ਤਾਂ ਕੀੜੇ ਬਣ ਗਏ ਹਾਂ, ਜਿਸ ਜ਼ਬਾਨ ਵਿੱਚੋਂ ਤੇਰੀਆਂ ਸਿਫਤਾਂ ਗਾਉਂਦੇ ਉਸੇ ਜ਼ਬਾਨ ਵਿੱਚੋਂ ਨਿੰਦਿਆ ਨਿਕਲ ਆਈ, ਘਰ ਵਿੱਚ ਬੈਠੇ ਹੁਣ ਕੇਵਲ ਪਛਤਾਵਾ ਹੈ। ਇੱਕ ਦਿਨ ਬੈਠੇ ਝੂਰ ਤੇ ਮਨ ਮੈਂ ਇਮ ਆਈ। ਹੁਣ ਕਈ ਮਹੀਨਿਆਂ ਦਾ ਗੁਰਮੁਖੋ ਸਮਾਂ ਬਤੀਤ ਹੋ ਗਿਆ, ਘਰ ਦੇ ਵਿੱਚ ਖਾਣ ਲਈ ਦਾਣੇ ਵੀ ਨਹੀਂ ਬਚੇ, ਭੁੱਖੇ ਰਹਿਣਾ ਪੈਂਦਾ, ਬਿਮਾਰੀਆਂ ਨੇ ਸਰੀਰ ਗ੍ਰਸ ਲਿਆ। ਇੱਥੇ ਤਾਂ ਨਹੀਂ ਲਿਖਿਆ ਪਰ ਕਈ ਵਿਦਵਾਨ ਇਹ ਲਿਖਦੇ ਨੇ ਵੀ ਕੋਹੜ ਦਾ ਰੋਗ ਵੀ ਹੋ ਗਿਆ ਸੀ, ਵੀ
ਇਹਦਾ ਸਰੀਰ ਨੂੰ ਵੀ ਬਿਮਾਰੀਆਂ ਲੱਗ ਗਈਆਂ ਸੀ। ਹੁਣ ਘਰ ਵਿੱਚ ਬੈਠੇ ਹੈ, ਪਛਤਾਵਾ ਹੈ, ਇੱਕ ਦਿਨ ਬੈਠੇ ਝੂਰ ਅਤੇ ਇੱਕ ਦਿਨ ਬੈਠੇ ਝੂਰ ਰਹੇ ਨੇ ਅਤੇ ਮਨ ਦੇ ਵਿੱਚ ਨਵਾਂ ਖਿਆਲ ਆਇਆ ਹੈ। ਲੱਦਾ ਸਿੱਖ ਲਾਹੌਰ ਮੈਂ ਅਤੇ ਬੜ ਬੜਿਆਈ। ਇਸ ਨਗਰੀ ਦੇ ਵਿੱਚ ਤਾਂ ਸਾਡੀ ਅਰਦਾਸ ਬੇਨਤੀ ਸੁਣਨ ਵਾਲਾ ਕੋਈ ਨਹੀਂ ਹੈ। ਇੱਥੇ ਤਾਂ ਲੋਕ ਸਾਡਾ ਦਰਵਾਜ਼ਾ ਨਹੀਂ ਸਾਨੂੰ ਵੇਖ ਕੇ ਖੋਲ੍ਹਦੇ। ਕਿਉਂ ਨਾ ਲਾਹੌਰ ਬੜੀਆਂ ਸੰਗਤਾਂ ਰਹਿੰਦੀਆਂ ਨੇ। ਜੇ ਅਸੀਂ ਲਾਹੌਰ ਚਲੇ ਜਾਈਏ ਤਾਂ ਹੋ ਸਕਦਾ ਉੱਥੇ ਸਾਡੇ ਉੱਤੇ ਸਿੱਖ ਆਪਣੀ ਕਿਰਪਾ ਕਰਦੇ ਨੇ, ਕੋਈ ਸਾਡੀ ਭੁੱਲ ਮਾਫ ਕਰਵਾ ਦੇਵੇ। ਕਈ ਵਾਰ ਗੁਰਦਾਸ ਨੇ ਸੁਭ ਸਤਤ ਉਚਾਰੀ। ਭਾਈ ਗੁਰਦਾਸ ਸਾਹਿਬ ਲਾਹੌਰ ਦੇ ਸਿੱਖਾਂ ਦੀਆਂ ਬੜੀਆਂ ਵਡਿਆਈਆਂ ਕਰਦੇ ਹੁੰਦੇ ਹਨ। ਔਰ ਜਦੋਂ ਅਸੀਂ 11ਵੀਂ ਵਾਰ ਪੜ੍ਹਦੇ ਹਾਂ ਨਾ, ਗੁਰਮੁਖ ਚ ਦਿਮਾਗ ਥੋੜ੍ਹਾ ਚੇਤਾ ਆ ਰਿਹਾ, ਭਾਈ ਗੁਰਦਾਸ ਸਾਹਿਬ ਦੀ ਜਿਹੜੀ 11ਵੀਂ ਵਾਰ ਹੈ ਨਾ, 11ਵੀਂ ਵਾਰ ਦੀ 5ਵੀਂ ਜਾਂ 26ਵੀਂ ਪੌੜੀ ਹੋਣੀ ਹੈ, ਬਸ 5ਵੀਂ ਹੋਏਗੀ ਜਾਂ 26ਵੀਂ 11ਵੀਂ ਵਾਰ ਦੀ। ਉਹਦੇ ਵਿੱਚ ਭਾਈ ਗੁਰਦਾਸ ਸਾਹਿਬ ਨੇ ਲਾਹੌਰ ਦੀ ਜਿਹੜੀ ਸੰਗਤ ਦੇ ਪ੍ਰਮੁੱਖ ਸਿੱਖ ਨੇ ਨਾ, ਉਹਨਾਂ ਦਾ ਨਾਮ ਲਿਖਿਆ ਹੋਇਆ, ਸਾਰੇ ਸਿੱਖਾਂ ਦੀ ਲਿਸਟ ਆ। ਜਿਵੇਂ ਜਿਹੜੇ ਭਾਈ ਗੁਰਦਾਸ ਸਾਹਿਬ ਦੀ ਪਹਿਲੀ ਵਾਰ ਹੈ, ਉਹਦੇ 'ਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਸਿੱਖਾਂ ਦੀ ਗਿਣਤੀ ਹੈ, ਇੱਦਾਂ ਲਿਸਟ ਬਣਾ ਕੇ ਦੱਸੀ ਹੋਈ ਹੈ ਵੀ ਆਹ ਮੋਹਰੀ ਸਿੱਖ ਸੀ। ਇਸੇ ਤਰ੍ਹਾਂ 11ਵੀਂ ਵਾਰ ਦੀ 5ਵੀਂ ਜਾਂ 26ਵੀਂ ਪੌੜੀ ਹੈ, ਉਹਦੇ ਵਿੱਚ ਲਾਹੌਰ ਦੇ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਵੇਲੇ ਕਿਹੜੇ ਕਿਹੜੇ ਮੋਹਰੀ ਸਿੱਖ ਨੇ, ਉਹਨਾਂ ਦੇ ਨਾਮ ਨੇ। ਉਹਨਾਂ ਵਿੱਚ ਦੋ ਨਾਮ ਮੁੱਖ ਆਉਂਦੇ ਨੇ। ਇੱਕ ਨਾਮ ਆਉਂਦਾ ਲੱਦੂ ਸਿੱਖ ਪਟੋਲੀਆ ਭਾਈ ਲੱਦਾ ਪਰ ਉਪਕਾਰੀ, ਇਹਦਾ ਨਾਮ ਆਉਂਦਾ ਦੋ ਸਿੱਖਾਂ ਦਾ, ਉਹਨੂੰ ਪੰਕਤੀ ਦੋ ਯਾਦ ਨੇ। ਇਸ ਕਰਕੇ ਹੁਣ ਕਿ ਮਨ 'ਚ ਬੈਠਿਆਂ ਦਾ ਖਿਆਲ ਆ ਗਿਆ, ਬੈਠਿਆਂ ਬੈਠਿਆਂ ਵੀ ਭਾਈ ਗੁਰਦਾਸ ਸਾਹਿਬ ਨਾ ਕਈ ਵਾਰ ਆਪਣੀਆਂ ਵਾਰਾਂ ਸੁਣਾਉਂਦੇ ਹੁੰਦੇ ਨੇ ਅਤੇ ਕਹਿੰਦੇ ਹੁੰਦੇ ਨੇ ਲਾਹੌਰ ਵਿੱਚ ਬੜੇ ਪਰ ਉਪਕਾਰੀ ਸਿੱਖ ਬੈਠੇ ਨੇ ਅਤੇ ਹੁਣ ਸਾਨੂੰ ਲਾਹੌਰ ਜਾਣਾ ਚਾਹੀਦਾ ਹੈ। ਤਿਸ ਕੇ ਸਮ ਦੂਸਰ ਨਹੀਂ ਅਸ ਪਰਉਪਕਾਰੀ। ਅਸੀਂ ਸੁਣਿਆ ਵੀ ਲਾਹੌਰ ਦੀ ਧਰਤੀ ਦੇ ਸਿੱਖਾਂ ਵਰਗਾ ਪਰ ਉਪਕਾਰੀ ਸਿੱਖ ਦੁਨੀਆ ਵਿੱਚ ਕੋਈ ਦੂਜਾ ਨਹੀਂ ਮਿਲਦਾ ਹੈ। ਸੋ ਬਖਸ਼ਾਉਂਗੇ ਹਮੇ ਨਿਸ਼ਚੈ ਅਸ ਠਾਨੀ। ਇਸ ਤਰ੍ਹਾਂ ਗੁਰਮੁਖੋ ਮਨ ਦੇ ਵਿੱਚ ਨਾ ਹੁਣ ਉਹਨਾਂ ਨੇ ਨਿਸ਼ਚਾ ਧਾਰਨ ਕਰ ਲਿਆ ਵੀ ਇੱਥੇ ਪਛਤਾਉਂਦੇ ਭੁੱਖੇ ਮਰ ਜਾਵਾਂਗੇ, ਇਸ ਕਰਕੇ ਲਾਹੌਰ ਜਾਣਾ ਚਾਹੀਦਾ ਹੈ। ਹੋ ਸਕਦਾ ਕੋਈ ਪਰ ਉਪਕਾਰੀ ਸਿੱਖ ਨੂੰ ਸਾਡੇ 'ਤੇ ਤਰਸ ਆ ਜਾਏ, ਪੁੱਛਾਂਗੇ ਜਾ ਕੇ ਮਿਲਾਂਗੇ ਗੁਰੂ ਕੇ ਸਿੱਖਾਂ ਨੂੰ, ਅਤੇ ਇਸ ਤਰ੍ਹਾਂ ਹੋ ਸਕਦਾ ਕੋਈ ਸਾਡੀ ਭੁੱਲ ਨੂੰ ਬਖਸ਼ਵਾ ਦੇਵੇ। ਲਵਪੁਰ ਕੋ ਗਮਨੇ ਜੁਗਲ ਸਭ ਕਰ ਮਦਹਾਨੀ। ਇਸ ਤਰ੍ਹਾਂ ਗੁਰਮੁਖੋ ਆਪਣਾ ਸਾਰਾ ਹੰਕਾਰ ਜਾਂ ਢੈਲਾ ਕਰਕੇ, ਵੈਸੇ ਗੁਰੂ ਕਿਰਪਾ ਕਰੇ ਵੀ ਜਿਉਂਦੇ ਜਿਉਂਦੇ ਬੰਦੇ ਦਾ ਹੰਕਾਰ ਖਤਮ ਹੋ ਜਾਵੇ, ਬਹੁਤ ਵੱਡੀ ਗੱਲ ਹੈ ਗੁਰਮੁਖੋ। ਨਹੀਂ ਤਾਂ ਇਹ ਹੰਕਾਰ ਨਾ ਇੰਨਾ ਭੈੜਾ ਹੈ, ਜਿਹੜੇ 5 ਵਿਕਾਰ ਨੇ ਨਾ, ਕਾਮ ਕ੍ਰੋਧ ਲੋਭ ਮੋਹ ਅਹੰਕਾਰ, ਇਹਨਾਂ ਵਿੱਚੋਂ ਜਿਹੜੀ ਸਭ ਤੋਂ ਛੋਟੀ ਆਰਜ਼ ਹੈ ਉਹ ਕਾਮ ਦੀ ਹੈ ਅਤੇ ਸਭ ਤੋਂ ਵੱਡੀ ਜਿਹੜੀ ਆਰਜ਼ ਹੈ ਉਹ ਹੰਕਾਰ ਦੀ ਹੈ। ਪੁੱਛੀਏ ਵੀ ਪਾਤਸ਼ਾਹ ਹੰਕਾਰ ਕਿੰਨਾ ਲੰਮਾ ਚੱਲਦਾ ਹੈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਕਈ ਕੁ ਜਨਮ ਚੱਲੀ ਜਾਂਦਾ ਹੈ। ਹੋਂ ਵਿੱਚ ਆਇਆ, ਹੋਂ ਵਿੱਚ ਗਿਆ, ਹੋਂ ਵਿੱਚ ਜੰਮਿਆ, ਹੋਂ ਵਿੱਚ ਮੋਆ। ਹੰਕਾਰ ਗੁਰਮੁਖੋ ਇੰਨਾ ਖਤਰਨਾਕ, ਜਿਹੜਾ ਕਹਿ ਲਓ ਵੀ ਇੰਨਾ ਮਾੜਾ ਵਿਕਾਰ ਹੈ, ਕਈ ਕਈ ਜਨਮ ਬੰਦੇ ਦਾ ਸਾਥ ਨਹੀਂ ਛੱਡਦਾ, ਇੱਦਾਂ ਹੁੰਦਾ। ਇਸ ਕਰਕੇ ਹੁਣ ਉਹ ਜਿਹੜਾ ਹੰਕਾਰ ਸੀ ਨਾ ਉਹ ਮਿਟ ਚੁੱਕਿਆ ਸਾਰਾ। ਕੀ ਹੰਕਾਰ ਮਿਟ ਗਿਆ? ਵੀ ਸਾਨੂੰ ਵੀ ਸੁਣਨ ਵਾਲੇ ਬਹੁਤ ਨੇ, ਸਾਡੀ ਵੀ ਕੋਈ ਆਪਣੀ ਹੈਸੀਅਤ ਹੈ, ਇੱਦਾਂ ਇੱਦਾਂ ਹੰਕਾਰ ਸੀ ਨਾ ਵੀ ਅਸੀਂ ਤਾਂ ਜਿੱਥੇ ਮਰਜ਼ੀ ਬੈਠ ਜਾਈਏ ਜੀ ਭੀੜਾਂ ਦੀਆਂ ਭੀੜਾਂ ਲੱਗ ਜਾਣਗੀਆਂ। ਅਸੀਂ ਤਾਂ ਜਿਸ ਨੂੰ ਕਹਿੰਦੇ ਸੀ ਅਸੀਂ ਜਿਸ ਨੂੰ ਮਰਜ਼ੀ ਗੁਰੂ ਬਣਾ ਦੇਈਏ ਸਾਡੀ ਮਰਜ਼ੀ ਹੈ। ਗੁਰੂ ਕਿਸੇ ਨੂੰ ਕੀ ਬਣਾਉਣਾ ਸੀ, ਆਪਣਾ ਪੇਟ ਵੀ ਨਹੀਂ ਭਰ ਸਕੀ। ਗੁਰੂ ਤਾਂ ਕਿਸੇ ਨੂੰ ਕੀ ਬਣਾਉਣਾ ਸੀ? ਪਤਾ ਲੱਗ ਗਿਆ ਵੀ ਸਭ ਦਾਤਾਂ 'ਤੇ ਗੁਰੂ ਨਾਨਕ ਸਾਹਿਬ ਦੀਆਂ ਹੀ ਹਨ।
ਹੁਣ ਦੋਨੇ ਭਰਾ ਲਾਹੌਰ ਜਾਣ ਦੀ ਤਿਆਰੀ ਕਰਨ ਲੱਗੇ। ਏਕ ਨਿਸ਼ਾਨ ਬਸ ਪੰਥ ਮੈਂ ਪਹੁੰਚੇ ਤਿਸ ਥਾਈ। ਇੱਧਰੋਂ ਗੁਰਮੁਖੋ ਲਾਹੌਰ ਤੋਂ ਚੱਲੇ, ਇੱਕ ਰਾਤ ਰਸਤੇ ਦੇ ਵਿੱਚ ਗੁਜ਼ਾਰ ਕੇ ਦੂਜੇ ਦਿਨ ਲਾਹੌਰ ਪਹੁੰਚੇ ਹਨ। ਫਿਰਤ ਮਿਲੈ ਸਿੱਖ ਗਰੀ ਮੈਂ ਇਤ ਉਤ ਟਰ ਜਾਈ। ਇਹਨਾਂ ਨੂੰ ਇਹ ਸੀ ਵੀ ਹੋ ਸਕਦਾ ਲਾਹੌਰ ਵਿੱਚ ਸਾਡਾ ਪਤਾ ਨਾ ਲੱਗਿਆ ਹੋਵੇ ਕਿਸੇ ਨੂੰ, ਹੋ ਸਕਦਾ ਇੱਦਾਂ ਦੀ ਗੱਲ ਹੋਵੇ, ਕਿਉਂਕਿ ਅੱਜ ਦੇ ਵਾਂਗ ਤਾਂ ਹੈ ਨਹੀਂ ਸੀ ਗੁਰਮੁਖੋ। ਇਹ ਤਾਂ ਆਪਾਂ 25-30 ਸਾਲ ਦੀ ਤੁਸੀਂ ਗੱਲ ਹੀ ਲੈ ਲਓ, ਚਿੱਠੀਆਂ ਹੁੰਦੀਆਂ ਸੀ, ਇੱਕ ਚਿੱਠੀ 10 ਦਿਨਾਂ 'ਚ ਤਾਂ ਪਹਿਲਾਂ ਦੂਜੇ ਪਾਸੇ ਪਹੁੰਚਦੀ ਅਤੇ ਫਿਰ ਉਹਦਾ ਜਵਾਬ ਆਉਂਦਾ ਅਤੇ 10 ਦਿਨ ਉਹਨੂੰ ਆਉਣ 'ਤੇ ਲੱਗ ਜਾਂਦੇ, ਇੱਕ ਥਾਂ ਤੋਂ ਦੂਜੇ ਥਾਂ 'ਤੇ ਖਬਰ ਪਹੁੰਚਣ ਲੱਗਿਆ 20 ਦਿਨ ਲੱਗ ਜਾਂਦੇ ਸੀ। ਇਹ ਤਾਂ ਆਹ 25-30 ਸਾਲਾਂ ਦੀਆਂ ਗੱਲਾਂ ਹੀ ਨੇ ਸਾਰੀਆਂ। ਹਫ਼ਤਾ ਹਫ਼ਤਾ ਚਿੱਠੀ ਕਈ ਵਾਰ ਤੋਂ ਰਾਹ 'ਚ ਗਵਾਚ ਜਾਂਦੀ ਸੀ, ਡਾਕੀ ਪੁੱਛਦੇ ਰਹਿਣਾ ਵੀ ਚਿੱਠੀ ਗਵਾਚ ਗਈ ਜੀ ਸਾਨੂੰ ਆ ਗਈ ਇੱਦਾਂ। ਅਤੇ ਜੇ ਗੁਰਮੁਖੋ ਅੱਡ ਤੋਂ 25-30 ਸਾਲ ਪਹਿਲਾਂ ਇੱਕ ਖਬਰ ਦੂਜੇ ਥਾਂ 'ਤੇ ਜਾਣ ਲੱਗਿਆਂ 10-15-20 ਦਿਨ ਲੱਗ ਜਾਂਦੇ ਸੀ, ਉਹ ਜਿਵੇਂ ਨਾ ਪਰਵਾਨਾਂ ਦੀ ਗੱਲ ਸੁਣਾਉਂਦੇ ਹੁੰਦੇ ਨੇ, ਕਹਿੰਦੇ ਉਹ ਚਿੱਠੀ ਲਿਖਣ ਵਾਲੇ ਦੇ ਕੋਲ ਬੀਬੀ ਗਈ, ਕਹਿਣ ਲੱਗੀ ਭਾਈ ਚਿੱਠੀ ਲਿਖ ਦੇ। ਉਹ ਕਹਿਣ ਲੱਗਾ ਬੀਬੀ ਮੇਰੇ ਪੈਰ 'ਚ ਨਾ ਕੰਡਾ ਲੱਗਾ, ਤੁਰਿਆ ਨਹੀਂ ਜਾਂਦਾ, ਚਿੱਠੀ ਨਹੀਂ ਲਿਖ ਸਕਦਾ। ਉਹ ਕਹਿੰਦੀ ਕਮਾਲ ਹੋ ਗਈ, ਪੈਰ ਨਾਲ ਕੀ ਕਰਨਾ ਤੂੰ। ਉਹ ਕਹਿੰਦਾ ਬੀਬੀ ਚਿੱਠੀ ਲਿਖਣ ਦਾ ਕੋਈ ਫਾਇਦਾ ਨਹੀਂ, ਮੇਰੇ ਪੈਰ 'ਚ ਕੰਡਾ ਲੱਗਿਆ। ਉਹ ਕਹਿੰਦੀ ਵੀ ਚਿੱਠੀ ਤਾਂ ਲਿਖਣੀ ਹੱਥ ਦੇ ਨਾਲ ਹੈ ਅਤੇ ਕੰਡਾ ਤੇਰੇ ਪੈਰ 'ਚ ਵੱਜਿਆ। ਉਹ ਕਹਿੰਦਾ ਮੈਂ ਤਾਂ ਤੈਨੂੰ ਤਾਂ ਕਹਿ ਰਿਹਾ ਵੀ ਫਾਇਦਾ ਕੋਈ ਨਹੀਂ, ਜਿਹੜੇ ਪਿੰਡ ਤੋਂ ਚਿੱਠੀ ਪਹੁੰਚਾਉਣੀ ਹੈ ਨਾ ਉੱਥੇ ਪੜ੍ਹਨ ਵਾਸਤੇ ਵੀ ਮੈਂ ਹੀ ਜਾਣਾ, ਅਤੇ ਜੇ ਪੜ੍ਹਨ ਵਾਸਤੇ ਮੈਂ ਜਾ ਨਾ ਸਕਿਆ ਤੈਨੂੰ ਫਾਇਦਾ ਤਾਂ ਫਿਰ ਨਹੀਂ ਹੋਣਾ ਕੋਈ, ਜਿੱਧਰ ਚਿੱਠੀ ਲਿਖ ਰਹੀ ਹਾਂ ਨਾ ਉੱਥੇ ਪੜ੍ਹਨ ਵਾਸਤੇ ਵੀ ਮੈਂ ਹੀ ਜਾਣਾ। ਕਹਿਣ ਦਾ ਭਾਵ ਪਹਿਲਾਂ ਤਾਂ ਗੁਰਮੁਖੋ ਚਿੱਠੀ ਲਿਖਣ ਵਾਲਾ ਨਹੀਂ ਸੀ ਲੱਭਦਾ ਕੋਈ, ਜੇ ਚਿੱਠੀ ਘਰ 'ਚ ਆ ਜਾਣੀ ਫਿਰ ਪੜ੍ਹਨ ਵਾਲਾ ਕੋਈ ਨਹੀਂ ਸੀ ਲੱਭਦਾ, ਇਹ ਉਹ ਸਮਾਂ ਸੀ। ਤੋ ਇੱਦਾਂ ਕਰਕੇ ਇਹਨਾਂ ਦੇ ਮਨ ਵਿੱਚ ਇਹ ਸੀ ਵੀ ਹੋ ਸਕਦਾ ਵੀ ਲਾਹੌਰ ਲੋਕਾਂ ਨੂੰ ਸੰਗਤਾਂ ਨੂੰ ਘੱਟ ਪਤਾ ਹੋਵੇ ਜਾਂ ਨਾ ਪਤਾ ਹੋਵੇ, ਇਸ ਕਰਕੇ ਇਹ ਲਾਹੌਰ ਪਹੁੰਚ ਗਏ। ਪਰ ਹੈਰਾਨਗੀ ਦੀ ਹੱਦ ਉਦੋਂ ਨਾ ਇਹਨਾਂ ਦੀ ਰਹਿ ਗਈ ਜਦੋਂ ਇਹ ਗਲੀਆਂ 'ਚ ਤੁਰਨ ਲੱਗੇ ਨਾ, ਤੁਰਨ ਲੱਗੇ ਅਤੇ ਸੰਗਤਾਂ ਲਾਹੌਰ ਦੀ ਧਰਤੀ ਦੇ ਵਿੱਚ ਰੌਲਾ ਪੈ ਗਿਆ ਚਾਰੇ ਪਾਸੇ, ਗੁਰੂ ਦੇ ਫਟਕਾਰੇ ਇੱਥੇ ਪਹੁੰਚ ਗਏ ਹਨ। ਸਾਰੇ ਸਿੱਖਾਂ ਨੂੰ ਬੇਨਤੀ ਕੋਈ ਮੂੰਹ ਨਾ ਲਾਵੋ, ਇਹ ਗੁਰੂ ਘਰ ਦੇ ਨਿੰਦਕ ਹਨ। ਅਤੇ ਸਾਰੇ ਜਿਹੜੇ ਸਿੱਖ ਨੇ ਨਾ ਉਹ ਗਲੀਆਂ ਵਿੱਚ ਇਹਨਾਂ ਤੋਂ ਟਲਨ ਲੱਗ ਪਏ। ਕੋ ਸਿੱਖ ਬਦਨ ਦੁਰਾਏ ਨਿਜ ਅੰਚਰ ਕੋ ਡਾਰੈ। ਕਈ ਸਿੱਖ ਐਸੇ ਸਨ ਜਿਹੜੇ ਭੱਜ ਭੱਜ ਕੇ ਆਪੋ ਆਪਣੇ ਘਰਾਂ ਦੇ ਅੰਦਰ ਚਲੇ ਗਏ ਅਤੇ ਦਰਵਾਜ਼ੇ ਬੰਦ ਕਰਨ ਲੱਗੇ। ਨਾ ਦਿਖਾਏ ਮੁਖ ਆਪਣੋ ਨਾ ਤੈਨੂੰ ਨਿਹਾਰੈ। ਗੁਰਮੁਖੋ ਇਹਨਾਂ ਨੇ ਦੇਖਿਆ ਗਲੀਆਂ ਵਿੱਚ ਦੀ ਤੁਰੇ ਜਾਂਦੇ ਲੋਕ ਵੀ ਆਪਣੇ ਨਾ ਮੁੱਖ ਦੇ ਉੱਪਰ ਇੱਦਾਂ ਕੱਪੜੇ ਪਾ ਪਾ ਕੋਲ ਦੀ ਲੰਘਣ ਲੱਗ ਪਏ, ਕਿਉਂ ਅਸੀਂ ਇਹਨਾਂ ਦੇ ਦਰਸ਼ਨ ਨਹੀਂ ਕਰਨੇ। ਆਪਣੇ ਮੁੱਖ ਦੇ ਉੱਪਰ ਕੱਪੜਾ ਕਰ ਕਰਕੇ ਸੰਗਤਾਂ ਇਹਨਾਂ ਦੇ ਕੋਲ ਦੀ ਲੰਘਣ ਲੱਗੀਆਂ। ਮਹਾ ਅੱਗੀ ਸਮਝਾਨ ਕਹਿ ਬੋਲੇ ਨਾ ਕੋਈ। ਮਹਾ ਅੱਗ ਦਾ ਅਰਥ ਹੁੰਦਾ ਮਹਾ ਪਾਪੀ, ਵੱਡੇ ਪਾਪੀ ਜਾਣ ਕੇ ਕੋਈ ਵੀ ਸਿੱਖ ਇਹਨਾਂ ਦੇ ਮੂੰਹ ਨਹੀਂ ਲੱਗਣਾ ਚਾਹੁੰਦਾ, ਕੋਈ ਵੀ ਇਹਨਾਂ ਨਾਲ ਗੱਲ ਨਹੀਂ ਕਰਦਾ ਹੈ। ਇਹ ਗੁਰ ਤੇ ਸਰਾਪਤ ਮਹਾ ਕਿਤ ਮਿਲੈ ਨਾ ਢੋਈ। ਬਸ ਘਰ ਘਰ ਦੇ ਵਿੱਚ ਇਹੀ ਗੱਲਾਂ ਹੋ ਰਹੀਆਂ ਨੇ, ਇਹ ਗੁਰੂ ਦੇ ਸਰਾਪੇ ਹੋਏ ਹਨ, ਗੁਰੂ ਨੇ ਬਚਨ ਕਿਹਾ ਇਹ ਫਿੱਟ ਗਏ ਹਨ, ਇਸ ਕਰਕੇ ਇਹਨਾਂ ਨੂੰ ਕਿਤੇ ਢੋਈ ਨਹੀਂ ਮਿਲਣੀ ਹੈ। ਪਹੁੰਚੇ ਲੱਦੇ ਕੇ ਸਦਨ ਕਿਨ ਜਾਏ ਸੁਣਾਵਾ। ਚੱਲਦਿਆਂ ਚੱਲਦਿਆਂ ਗੁਰਮੁਖੋ ਜਿਹੜਾ ਭਾਈ ਲੱਦਾ ਸੀ ਨਾ, ਪਰ ਉਪਕਾਰੀ ਕਹਿੰਦੇ ਸੀ ਦੁਨੀਆਂ ਦੇ ਲੋਕ, ਪਰ ਉਪਕਾਰੀ ਸਿੱਖ ਸੀ ਭਾਈ ਲੱਦਾ, ਅਤੇ ਇਹਦੇ ਘਰ ਦੇ ਦਰਵਾਜ਼ੇ ਦੇ ਅੱਗੇ ਪਹੁੰਚ ਗਏ। ਸੱਤੇ ਜੋਤ ਬਲਵੰਡ ਜੋ
ਤੇਰੇ ਗ੍ਰਹਿ ਆਵਾ। ਅਜੇ ਇਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਕਿਸੇ ਨੇ ਜਾ ਕੇ ਦੱਸ ਦਿੱਤਾ ਭਾਈ ਸੱਤੇ ਜੀ ਨੂੰ, ਭਾਈ ਲੱਧਾ ਜੀ ਨੂੰ। ਭਾਈ ਲੱਧੇ ਰਸਤੇ 'ਚ ਨਾ ਜਿਹੜੇ ਗੁਰੂ ਦੇ ਫਿਟਕਾਰੇ ਹੋਏ ਰਾਗੀ ਰਬਾਬੀ ਹੈ, ਉਹ ਤੇਰਾ ਨਾਂ ਪੁੱਛਦੇ ਪਏ ਸੀ ਲੋਕਾਂ ਕੋਲੋਂ ਵੀ ਲੱਧੇ ਦਾ ਘਰ ਕਿੱਥੇ ਹੈ, ਅਤੇ ਅਸੀਂ ਦੇਖਿਆ ਵੀ ਇੱਧਰ ਨੂੰ ਹੀ ਆ ਰਹੇ ਆ। ਜਦੋਂ ਭਾਈ ਗੁਰਮੁਖੋ ਲੱਧੇ ਨੂੰ ਇਹ ਗੱਲ ਮਿਲੀ ਵੀ ਗੁਰੂ ਦੇ ਫਟਕਾਰੇ ਹੋਏ ਨੇ ਅਤੇ ਮੇਰਾ ਨਾਂ ਪੁੱਛਦੇ ਪਏ ਸੀ, ਮੇਰਾ ਘਰ ਪੁੱਛਦੇ ਪਏ ਆ, ਅਤੇ ਭਾਈ ਲੱਧਾ ਅੰਦਰ ਗਿਆ ਅਤੇ ਅੰਦਰੋਂ ਜਾ ਕੇ ਆਪਣੇ ਘਰ ਦੇ ਦਰਵਾਜ਼ੇ ਬੰਦ ਕਰਨ ਲੱਗਾ। ਦੌਰ ਪੌਰ ਪਟ ਪੇਰ ਕੈ ਅੰਤਰ ਹੋਏ ਬੈਸਾ। ਆਪਣੇ ਘਰ ਦੀਆਂ ਖਿੜਕੀਆਂ ਅਤੇ ਘਰ ਦਾ ਵੱਡਾ ਦਰਵਾਜ਼ਾ ਬੰਦ ਕਰਕੇ ਭਾਈ ਲੱਧਾ ਘਰ ਦੇ ਅੰਦਰ ਬੈਠ ਗਿਆ। ਫਿਟਕੈ ਸ੍ਰੀ ਅਰਜਨ ਗੁਰੂ ਦੁੱਖ ਬਾਡਿਓ ਤੈਸਾ। ਕਿਉਂਕਿ ਸਾਰੇ ਲੋਕ ਇਹ ਗੱਲ ਸਮਝਦੇ ਨੇ ਵੀ ਇਹਨਾਂ ਨੂੰ ਜਿਹੜਾ ਇਹ ਭਾਰੀ ਦੁੱਖ ਮਿਲਿਆ ਨਾ, ਇਹ ਇਸ ਕਰਕੇ ਮਿਲਿਆ ਇਹਨਾਂ ਨੇ ਗੁਰੂ ਦੀ ਨਿੰਦਿਆ ਕੀਤੀ ਹੈ, ਇਹ ਗੁਰੂ ਦੇ ਫਿਟਕਾਰੇ ਗਏ ਹਨ। ਪੌਰ ਖਰੇ ਹੋਏ ਕੌਰ ਲੱਗ ਬਹੁ ਬਿਨੈ ਬਖਾਨੀ। ਇਹਨੇ ਨੂੰ ਚੱਲਦਿਆਂ ਚੱਲਦਿਆਂ ਗੁਰਮੁਖੋ ਦੋਨੇ ਜਿਹੜੇ ਇਹ ਭਾਈ ਸੱਤਾ ਭਾਈ ਬਲਵੰਡ ਰਬਾਬੀ ਸਨ, ਇਹ ਭਾਈ ਲੱਧੇ ਦੇ ਦਰਵਾਜ਼ੇ 'ਤੇ ਪਹੁੰਚ ਗਏ। ਪਤਾ ਲੱਗ ਗਿਆ ਵੀ ਇਹੀ ਵੱਡਾ ਦਰਵਾਜ਼ਾ ਅਤੇ ਭਾਈ ਲੱਧੇ ਪਰ ਉਪਕਾਰੀ ਦਾ ਹੈ। ਪਰ ਉਪਕਾਰੀ ਦਾ ਅਰਥ ਹੀ ਇਹ ਹੁੰਦਾ ਗੁਰਮੁਖੋ, ਜਿਹੜਾ ਕਿਸੇ ਦੇ ਉੱਤੇ ਉਪਕਾਰ ਕਰੇ ਪਰ ਉਹ ਆਪਣਾ ਪਰਾਇਆ ਨਾ ਦੇਖੇ। ਇੱਕ ਹੁੰਦਾ ਕਾਰ ਕਰਨੀ, ਕਾਰ ਤਾਂ ਹਰ ਇੱਕ ਬੰਦਾ ਹੀ ਕਰਦਾ ਕੋਈ ਨਾ ਕੋਈ। ਇੱਕ ਹੁੰਦਾ ਉਪਕਾਰ ਕਰਨਾ, ਮਾਂ ਪਿਓ ਬੱਚੇ ਦੀ ਪਾਲਣਾ ਪੋਸ਼ਣਾ ਕਰ ਰਹੇ ਆ, ਬੱਚਾ ਵੱਡਾ ਹੋਇਆ ਮਾਂ ਪਿਓ ਦੀ ਸਾਂਭ ਸੰਭਾਲ ਕਰ ਰਿਹਾ, ਇਹ ਉਪਕਾਰ ਹੈ। ਕਿਉਂਕਿ ਅਸੀਂ ਸਮਝਦੇ ਹਾਂ ਵੀ ਸਾਡਾ ਫਰਜ਼ ਬਣਦਾ ਸੇਵਾ ਕਰਨ ਦਾ, ਇਹ ਸਾਡੇ ਆਪਣੇ ਆ। ਇੱਕ ਹੁੰਦਾ ਪਰ ਉਪਕਾਰ, ਪਰ ਉਪਕਾਰ ਦਾ ਅਰਥ ਹੁੰਦਾ ਵੀ ਜਿਹਨੂੰ ਅਸੀਂ ਜਾਣਦੇ ਨਹੀਂ ਪਹਿਚਾਣਦੇ ਨਹੀਂ, ਕੋਈ ਲਾਲਚ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਤ੍ਰਿਸ਼ਨਾ ਨਹੀਂ ਹੈ, ਗੁਰਮੁਖੋ ਬਿਲਕੁਲ ਅਣਜਾਣ ਦੇ ਉੱਪਰ ਵੀ ਭਾਵਨਾ ਦੇ ਨਾਲ ਮਦਦ ਕਰਨੀ, ਉਹਦੀ ਸੇਵਾ ਕਰਨੀ, ਇਸ ਨੂੰ ਕਿਹਾ ਜਾਂਦਾ ਪਰ ਉਪਕਾਰ। ਜਿਹਦੇ ਜਿਸ ਦੇ ਜਿਸ ਸੇਵਾ ਦੇ ਪਿੱਛੇ ਕੋਈ ਇਹ ਕਹਿ ਲਓ ਵੀ ਲਾਲਚ ਨਾ ਹੋਵੇ, ਤ੍ਰਿਸ਼ਨਾ ਨਾ ਹੋਵੇ। ਤਾਂ ਹੀ ਤਾਂ ਭਾਈ ਗੁਰਦਾਸ ਸਾਹਿਬ ਨੇ ਕਿਹਾ ਨਾ, ਵੱਢ ਦਲ ਭੰਜਨ ਗੁਰ ਸੂਰਮਾ ਵੱਢ ਜੋਧਾ ਬਹੁ, ਪਰ ਉਪਕਾਰੀ। ਗੁਰੂ ਪਾਤਸ਼ਾਹ ਦੇ ਲਈ ਸ਼ਬਦ ਪਰ ਉਪਕਾਰੀ ਵਰਤਿਆ ਭਾਈ ਗੁਰਦਾਸ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਪਰ ਉਪਕਾਰੀ ਨੇ। ਇਸੇ ਤਰ੍ਹਾਂ ਦੇ ਨਾਲ ਸਿੱਖ ਸੀ ਇਹ ਭਾਈ ਲੱਧਾ ਪਰ ਉਪਕਾਰੀ। ਹੁਣ ਜਾ ਕੇ ਦਰਵਾਜ਼ੇ 'ਤੇ ਪਹੁੰਚ ਗਏ ਭਾਈ ਲੱਧਾ ਜੀ ਦੇ, ਅਤੇ ਜ਼ੋਰ ਜ਼ੋਰ ਦੀ ਆਵਾਜ਼ਾਂ ਮਾਰ ਕੇ ਬੇਨਤੀਆਂ ਕਰਦੇ ਹਨ। ਤ੍ਰਾ ਤ੍ਰਾ ਸ਼ਰਨੀ ਪਰੇ ਸੁਣ ਸਿਫਤ ਮਹਾਨੀ। ਇਸ ਭਾਈ ਲੱਧੇ ਦੀਆਂ ਬੜੀਆਂ ਸਿਫਤਾਂ ਸੁਣੀਆਂ ਸਨ ਦੋਨਾਂ ਭਰਾਵਾਂ ਨੇ, ਬੜਾ ਇਹ ਕਹਿ ਲਓ ਵੀ ਨਾਮ ਸੀ ਭਾਈ ਲੱਧੇ ਦਾ ਵੀ ਬੜੀ ਸੇਵਾ ਕਰਦਾ ਆਉਂਦਿਆਂ ਜਾਂਦਿਆਂ। ਇਹ ਵੀ ਹੱਥ ਜੋੜ ਕੇ ਜ਼ੋਰ ਜ਼ੋਰ ਦੀ ਖੜ੍ਹ ਕੇ ਦਰਵਾਜ਼ੇ 'ਤੇ ਬੇਨਤੀਆਂ ਕਰਦੇ ਨੇ, ਹੇ ਭਾਈ ਲੱਧਾ ਬਚਾ ਲਵੋ ਬਚਾ ਲਵੋ, ਅਸੀਂ ਤੁਹਾਡੀ ਸ਼ਰਨ ਆਏ ਹਾਂ। ਗੁਰ ਸਿੱਖਿਆਨ ਮੈਂ ਨਾਮ ਤੋ ਕਹੇ ਪਰਉਪਕਾਰੀ। ਹੇ ਭਾਈ ਲੱਧਾ ਅਸੀਂ ਸੁਣਿਆ ਗੁਰੂ ਕੇ ਸਿੱਖਾਂ ਦੇ ਕੋਲੋਂ ਤੁਸੀਂ ਬੜੇ ਪਰਉਪਕਾਰੀ ਹੋ, ਸੰਗਤਾਂ 'ਤੇ ਤੁਹਾਨੂੰ ਪਰ ਉਪਕਾਰੀ ਕਹਿੰਦੀਆਂ ਹਨ। ਕਰ ਸਹਾਇਤਾ ਦੀਨ ਲਖ ਕਟ ਬ੍ਰਿਥਾ ਹਮਾਰੀ। ਹੇ ਭਾਈ ਲੱਧਾ ਸਾਡੇ ਉੱਪਰ ਵੀ ਪਰ ਉਪਕਾਰ ਕਰੋ, ਅਸੀਂ ਬਹੁਤ ਵੱਡਾ ਗੁਨਾਹ ਕੀਤਾ ਹੈ ਪਰ ਕਿਰਪਾ ਕਰੋ ਸਾਡੇ ਗੁਨਾਹਾਂ ਨੂੰ ਬਖਸ਼ਵਾ ਲਵੋ। ਲਾਜ ਨਾਮ ਕੀ ਰਾਖੀ ਹੈ ਅਰਦਾਸ ਸੁਣੀ ਜੈ। ਸਾਡੀ ਅਰਦਾਸ ਸੁਣੋ ਅਤੇ ਆਪਣੇ ਨਾਮ ਦੀ ਲੱਜ ਰੱਖ ਲਵੋ, ਕਿਉਂਕਿ ਅਸੀਂ ਤਾਂ ਇਸ ਕਰਕੇ ਤੁਹਾਡੇ ਦਰ 'ਤੇ ਪਹੁੰਚੇ ਹਾਂ ਕਿਉਂਕਿ ਸਾਨੂੰ ਪਤਾ ਤੁਸੀਂ ਪਰ ਉਪਕਾਰੀ ਹੋ, ਤੁਸੀਂ ਆਪਣੇ ਨਾਮ ਦੇ ਅਨੁਸਾਰ ਹੀ ਸਾਡੀ
बेनती सुन लवो। एक बेर सिर गुरु निकट हमरी सुध दीजे। बस हे भाई लद्दा जी, एक बार सानू गुरु अर्जन साहिब पातशाह दे कोल लै चलो, एक बार सानू गुरु नाल मिला देवो। आन थान तुझ बिना ना जिसके डिग जावे। इस दुनिया दे विच दूजा कोई टिकाणा नहीं है, दूजा कोई थान नहीं है जिथे असी जा सकिए। इस करके सारी दुनिया दे विचों हे गुरु की सिखा तेरा दर जान के असी इत्थे पहुंचे हाँ। दर तेरे हम पर रहे कर जों उर पावे। ते नाल गुरमुखो ना जदों किन्नी देर हो गई ते भाई लद्दे नूं गुरमुखो आवाजां ते सुनदियां ही पईआं सारियां, रो रहे ने, तरले पा रहे ने, बेनतियां करदे पए। अखीर नूं दोनों भरा दरवाजे दे विचकार ही गुरमुखो गली च बह गए ते नाल कहिंदे ने दर तेरे हम पर रहे कर ज्यों उर पावै। हे भाई लद्दा, जिवें तेरा मन पाउंदा तुसी करो, पर असी तुहाडे दर नूं छड के किते नहीं होर जावांगे, क्योंकि सानू होर कोई दर लभदा ही नहीं पिया जिस तों सानू उम्मीद होवे। असी हुण तुहाडे इसे दर ते ही पए रहना है। मारो किदों जवाए दिओ हम तोहे अधीना। असी इत्थे मर जाइए जा जाउंदे रह जाइए, पर हुण सानू तुहाडे तो बिना कोई दूजा सहारा नहीं है। घर निकसे तक शरण तो की जाए दुख ही ना। असी तां घर तों ही इस करके चले सी के तुहाडे तो बिना सानू होर कोई गुरु अर्जन साहिब ना मिलाप नहीं करवा सकदा। लगदा चितवत चित बिखै मैं क्या उपकारा। हुण अंदर गुरमुखो भाई लद्दे नूं ना आवाजां सुनदियां ने, तरले सुनदे ने, रोंदे होए करलाउंदे होए सुनदे ने, ते इह गल भी भाई लद्दे नूं भी पता है कि मेरा फर्ज बणदा जिद्दां दा नाम मैनूं गुरु दर तों मिलिया है मैं उस नाम दी लज रखां। अंदर बैठा भाई लद्दा हुण मन विच विचारदा पर तुलसीदास ना एक बचन लिखदे ने बड़ा प्यारा अपने दोहरियां दे विच, कहन लगे जिहड़ा संत हुंदा ना गुरमुखो, संत दा सुभा मक्खण वर्गा हुंदा है। कहन लगे जदों सूरज दीआं किरणां पैंदीआं ने ते मक्खण पिघल जांदा, जदों दुखी ते दुरारे दीआं किसे पापी दीआं किसे अनाथ दीआं चीकां कहन लगे किसी भगत के कन्नां विच पैंदियां ने उहदा मन पिघल जांदा है। बस वो चीकां सुनिया, तरले सुने, तो अंदर जिहड़ा मन सी ना भाई लद्दे दा वह पिघल गया। मन कहिंदा भी दरवाजा खोल के अंदर बिठा लवां, पर फिर याद आ जांदा गुरु का बचन भी गुरु पातशाह ने यह बचन कहा भी मूँह काला करांगे। गुरु ने यह भी कहा कि गधे ते बिठा के सारे शहर विच फेरांगे। गुरु पातशाह ने फैसला बड़ा सख्त सुनाया, जिहड़ा फरमैश लैके आवेगा भाई उहदे नाल इंज होवेगी मूँह काला करके गधे ते बिठा के सारे शहर विच फेरांगे, ते गुरु का बचन ते सत है। फिर हुण करां ते की करां, एक पासे गुरु का बचन है, दूजे पासे दुखियारियां दीआं दीनां दीआं मिनटां तरले हन, की करां। भाई लद्दा हुण मन विच विचार करदा पिया, फिर भाई लद्दा गुरमुखो की फैसला करदा है, दोनों भरावां दा मिलाप है जिहड़ा वो गुरु पातशाह नाल कदों हुंदा ते किवें हुंदा, ये इतिहास की गाथा कल नूं आपां इत्थों ही अगे लैके चलांगे। सतगुरु पातशाह कृपा करन, इस तरह नाल हाजरियां भरदे रहो। जिन्हां संगतां ने 17 तों लैके 22 तरीक 23 तरीक का जो सहज पाठ होना संगती रूप, उन्हां दे संगतां ने हाजरियां भरनियां ने, वह संगतां भी नाम लिखवा सकदियां ने जी। फतेह बुलाओ आखो जी वाहेगुरु जी का खालसा वाहेगुरु जी की फतेह। ਡੰਡੋਤ ਨੰਦਨ ਅਨੰਦ ਬਾਰ ਪਰਵਤ
ਪ੍ਰਣਾਮ।